हाँ जी, सत श्रीकाल जी सारिया नूं। ते लो जी, स्वागत है जी अज की अपनी एक होर वीडियो दे विच। अज आपां करांगे टूर अपने सैटअप का, जिहड़ा ये मेकिंग का सैटअप है। बाहर अपना जिहड़ा वो आपां वीडियो शूट करते हैं जदों उदों यूज़ करते हैं, पर अंदर वाला जिहड़ा सैटअप है वो जो आप ट्रैक्टर तैयार करते हैं या कोई अनबॉक्सिंग करते हैं उदों ही यूज़ करते हैं। ठीक है, तो ट्राई करांगा कि वीडियो एक च सारा कुछ कवर हो जाए, पर 10 तो 12 मिनट तो उत्ते दी वीडियो नहीं मैं बनाउंदा। जे इस तो प्लस वीडियो मैनूं जांदी दिखी तो फिर आप सैकेंड पार्ट बना देंगे। ठीक है, बैक साइड का कोई ज़्यादा खास लम्मा चौड़ा नहीं गा, ये एंड से तुहानूं मैं दस दाँगा इधरले सैटअप बारे। तो फिलहाल आप गल करांगे अपने इधर की। ठीक है, इधरों शुरू करांगे आप। तो उस तो पहला एक मैं जो पिछले ब्लॉग्स भी दस्या सी कि आ एक पार्सल सीगा जिहड़ा कि तकरीबन 6 महीनों बाद आया। ये मैं अली एक्सप्रैस तो ऑर्डर किया उस टाइम च, तो हूँ मैं भी जितना मैं लगता है कि प्ले स्टोर तो अली एक्सप्रैस हटा दी है, हूँ प्ले स्टोर पर नहीं गी। मैं जो तो चैक किया ही मैं तो नहीं सी मिली, इस करके मैं आपके फोन चो भी कट्टी सी उदों। तो अज तो 6 महीने पहला मेरे ऑर्डर लगे हुए थे, उन्होंने ही एक आए, यानी कि ऑर्डर मेरे होर भी सी अली एक्सप्रैस के कई। ठीक है, तो वह तो नहीं हजे अपने पर आ एक समान अपड़ गया ही, हूँ हौसला है भी दूजे भी आ जाएंगे छेती भी। तो यह समान की है कि मैं तुम्हें दस देना कि आप काफ़ी टाइम पहला एक 6 चैनल रिमोट मंगाया सीगा, तो उसका जोड़ा ट्रांसमीटर सही सी, रिसीवर खराब सीगा, यानी कि रिसीवर कनैक्ट नहीं हो रहा रिमोट नाल। तो होर कितों रिसीवर मिलता नहीं सीगा, यानी कि एक छोटे जे पुर्जे पिछे सारा रिमोट अपना एवं ही पिया सीगा वेस्ट, इस करके मैं वो ऑर्डर किया सीगा। ये वो ही टुकड़ा है, यानी कि इन रिसीवर है छोटा। बॉक्सिंग तो सारी वीडियो मैं डिटेल जो दूजे चैनल पर पावगा, मे बी आ शूट करने तो बाद मैं शूट करा। फिलहाल आप शुरू करते हैं अपने सैटअप का। ठीक है, तो थोड़ा जहा हालात उदा द ने। ठीक है, ज़्यादा साफ सफाई मैं की नहीं, जिमें ब्याह होंगे सिस्टम मैं उमें रखा हुआ। ठीक है, ज़्यादा मैं छेड़खानी नहीं की, मैं भी जिमें है उमें विखावे आप भी ए यूज़ करते हैं। ठीक है, तो आप शुरू करते हैं अपने टूल बॉक्स तो, उस तो बाद फिर हौली हौली करके सारा कवर करांगे। मैं लगता वीडियो प्लस जाऊगी ये 12 मिनट, तो पार्ट इन्हें 2 बन गए। ठीक है, एक पार्ट हूँ तो एक पार्ट मैं वेखा, फिर जो अज ही शूट हो गया सारा तो ठीक है, नहीं तो फिर किसी दिन फिर शूट करांगे आप। ठीक है, बेच अपने दूजे ब्लॉग भी आते रहने। चलो जी, आप एक बार करते हैं शुरू, नहीं तो गल्लां वीडियो सारी टप जानी। चलो जी, इदा का लगता है दूरों वेखते अपना सैटअप। ठीक है, वो लाइट करके थोड़ा तुम्हें साफ नहीं दिखेगा क्योंकि मैं लाइट बंद करके फोन तुम्हें आखो जी। उत्ते अपने सारे ट्रैक्टर पे हुए हैं। ठीक है, होर जिन्हें भी अपने बॉक्स नैक्टर वाले या जो समान जिम्मे रिमोट वगैरह पे ने सारे उन्होंने उत्ते रखे हुए हैं। मैं तो उतला पोर्शन आ 2 ट्रैक्टर ही ने आ जरा इतों अपने शुरू हों जो समान है, जिन्ना भी अपना ट्रैक्टर से रिलेटेड कुछ थले पाया समान, होर कि भी समान नहीं है, ट्रैक्टर का सारा समान इतें ही है इस कैबिन चे कुछ। तो अपना टूल बॉक्स है, उस तो इलावा थले कोई ज़्यादा खास नहीं गा, थोड़ा जे आप प्लास्टिक यूज़ करते हैं या ट्रैक्टर मॉडल जो टुटे पे ने, आ टायर वाला बॉक्स है, तो वैल्डिंग मशीन ग्राइंडर है, ड्रिल वगैरह सारा कुछ, ड्रिल उत्ते सच कसी हुई हो रही। ठीक है, तो फिलहाल टूल बॉक्स तो शुरू करते हैं, जो कि आप स्वाइप वाला बनाया सीगा बाहर निकलने वाला। तो इनकी हालात सब ना बुरे रहिंदे ने, क्योंकि जिन्ना भी समान होंदा मैं सारा इन्हें सुट छड़दा टूल तो रिलेटेड। ठीक है, तो इधर होना आखो जी, इस तुम अपनी एक ड्रिल मिल जूगी, एक ड्रिल अपनी वो उत्तर डब्बे के पई हुई है, तो एक्सट्रा जी ड्रिल है पहली सी वो मैं इतने रखता। ठीक है, तो उस दे नाल ही ड्रिल की बैटरी चार्जर भी इतने होंदा, हाँ थान अपन फैविकविक पई हुई हैं दोवें। ठीक है, एक हूँ खोली सी, एक पुरानी है। ठीक है, इतने एवं मैं बनाया स्टैंड जहाँ, क्योंकि डिग पा फिर डुल जाती है बॉक्स के। ठीक है, उस तो अलावा बाकी सारे अपने टूल ही ने प्लस निकी अपनी जी ड्रिल है, अपने ट्रैक्टर में जिदा शेप शूप देनी है, कोई फिनिशिंग देनी उन्हें यूज़ करते हैं, हूँ मोबाइल से फोकस प्रॉब्लम आऊगी। ठीक है, ज़्यादातर इस बॉक्स होर कुछ विखाने वाला है नहीं, तुम आप देख लो जिन्हें भी ने अपने टूल ने, आ टायर पे ने अपने नवे प्रोजेक्ट देने, वो भी मैं कंटिन्यू किया हो, तुम अगे आने वाले वीडियो पता लगेगा। अपने बुलेट आते मैं स्पैशल लिया है उन्हें नट खोल। ठीक है, इसके अलावा फेस गैस फूस गैस सारा कुछ निका मोटा समान है, एक बल पिया हुआ आ अपना थोर वाला हथौड़ा थोड़ा हिलन दिया, तीन कस कुछ लाए बाद चो। तो आंदा एक दूसरा जिमें पार्ट है, फस्ट आ हो गया टूल बॉक्स का, सैकेंड आ इस अपने जिन्हें भी ग्राइंडर तो रिलेटेड उन्हें उत्ते लगने वाले ब्लेड ने। ठीक है, अपना छोटा पेचकस है, उसकी पूरी किट है, पेचकस तुम विखा देना वेखो, एक पेचकस है। ठीक है, उस दिन ही एम सिल खुली पई है, क्योंकि नवा प्रोजेक्ट चल रहा इस करके खोलनी पी।
ਅਤੇ ਆਪਣਾ ਕਟਰ ਹੋ ਗਿਆ ਲੱਕੜ ਵਾਸਤੇ, ਲੋਹੇ ਵਾਸਤੇ ਕਟਰ ਐਕਸਟਰਾ ਪਏ ਹੋਏ ਨੇ ਕਿਉਂਕਿ ਲੋਹੇ ਵਾਲੇ ਕਟਰ ਛੇਤੀ ਖਰਾਬ ਹੋ ਜਾਂਦੇ। ਆਪਣਾ ਲੱਕੜ ਵਾਸਤੇ ਫਿਨਿਸ਼ਿੰਗ ਦੇਣ ਲਈ ਕੋਈ ਲੋਹੇ ਵਾਲਾ ਰਗੜਨ ਵਾਸਤੇ ਯੂਜ਼ ਕਰ ਲਈਦਾ। ਆਹ ਆਪਣਾ ਪੱਥਰ ਜਿਹੜਾ ਸੈਟ ਬਣਾਇਆ ਸੀ ਕੱਟਣ ਵਾਸਤੇ, ਆਹ ਬਲੇਡ ਸੀਗਾ ਇਹ ਹੁਣ ਹੀ ਲਿਆਂਦਾ ਸੀ ਮੈਂ। ਅਤੇ ਆਹ ਜੀ ਆਪਣੇ ਬੁਲਟ ਵਾਸਤੇ ਬਫਿੰਗ ਕਰਨ ਲਈ, ਉਹ ਵੀ ਬਹੁਤ ਛੇਤੀ ਕਰਦੇ ਹਾਂ। ਠੀਕ ਹੈ, ਹਜੇ ਬੁਲਟ ਨਾਲ ਮੈਂ ਬਫਿੰਗ ਕੀਤੀ ਸੀ ਜਿੱਦਾਂ ਮਹੀਨਾ ਹੀ ਹੋਇਆ, ਅਤੇ ਉਹ ਜ਼ਿਆਦਾ ਇੰਨਾ ਇੰਜਨ 'ਤੇ ਹਜੇ ਵਾਟਰਮਾਰਕ ਆਏ ਨੀਗੇ। ਫਿਰ ਮੈਂ ਸੋਚਿਆ ਐਡੀ ਛੇਤੀ ਫਾਇਦਾ ਨਹੀਂ ਕਰਨ ਦਾ, ਅਤੇ ਜਦੋਂ ਥੋੜ੍ਹਾ ਜਿਹਾ ਮਹਿਸੂਸ ਹੋਇਆ ਮੈਨੂੰ ਵੀ ਹਾਂ ਹੁਣ ਬਫਿੰਗ ਕਰਨੀ ਚਾਹੀਦੀ, ਉਦੋਂ ਮੈਂ ਫਿਰ ਪੂਰਾ ਵਲੋਗ ਬਣਾਵਾਂਗਾ ਨਾਲੇ ਬਫਿੰਗ ਕਰਾਂਗੇ। ਠੀਕ ਹੈ, ਐਵੇਂ ਵੀ 50-60 ਰੁਪਏ ਦਾ ਮਿਲ ਜਾਂਦਾ, ਜੇ ਲੈਣਾ ਹੋਵੇ ਤੁਸੀਂ ਵੀ ਲਿਆ ਕੇ ਗਰੈਂਡਰ 'ਤੇ ਕੱਸ ਕੇ ਬਫਿੰਗ ਕਰ ਸਕਦੇ ਹੋ। ਆਪਣੇ ਹੁੰਦੇ ਨੇ ਵੈਕਿਊਮ ਕਲੀਨਰ ਦੇ ਪਾਰਟ ਨੇ, ਠੀਕ ਹੈ, ਉਹ ਜਦੋਂ ਅਪਗ੍ਰੇਡ ਕੀਤਾ ਸੀ ਨਾ ਲੰਮੀ ਪਾਈਪ ਕੀਤੀ ਸੀ, ਹੁਣ ਤਾਂ ਇੱਥੇ ਯਾਰ ਹਾਏ ਦੇ ਨਾਲ ਵੇਖੋ ਲੰਮੀ ਪਾਈਪ ਕੀਤੀ, ਹੁਣ ਤਾਂ ਯਾਰ ਅੱਡੋ ਅੱਡ ਸਮਾਨ ਪਿਆ ਹੋਇਆ। ਠੀਕ ਹੈ, ਅਤੇ ਆਪਣੇ ਚਸ਼ਮਾ ਜਿਹੜਾ ਕਦੇ ਯੂਜ਼ ਨਹੀਂ ਕੀਤਾ ਵੈਲਡਿੰਗ ਤੋਂ ਬਚਣ ਵਾਸਤੇ, ਅਤੇ ਆਪਾਂ ਉਂਝ ਸਿੱਧਾ ਅੱਖਾਂ ਬੰਦ ਕਰ ਲਈਦੀਆਂ ਵੈਲਡਿੰਗ ਕਰਨ ਲੱਗਿਆ। ਅਤੇ ਆਹ ਵੀ ਕੁਛ ਬਿਟਸ ਨੇ ਪੱਥਰ ਵਾਲੀਆਂ, ਠੀਕ ਹੈ, ਪੱਥਰ 'ਚ ਮੋਰਾ ਕਰਨ ਲੈਣੇ ਆ ਡਰਿੱਲ ਆ ਜਾਣੀਆਂ। ਠੀਕ ਹੈ, ਅਤੇ ਆਹ ਵੀ ਹੁੰਦਾ ਜਿਵੇਂ ਮੋਰਾ ਕਰਨ ਲਈ 20 mm ਦਾ, ਅਤੇ ਇਹਨੂੰ ਡਰਿੱਲ 'ਤੇ ਕੱਸ ਕੇ ਤਾਂ ਲੱਕੜ 'ਚ ਮੋਰਾ ਹੋ ਜਾਂਦਾ ਵਧੀਆ, ਪਲਾਸਟਿਕ 'ਚ ਵੀ ਹੋ ਜਾਂਦਾ। ਆਹ ਸੈੱਲ ਸੀਗਾ ਟੈਂਪਿਸ ਦਾ, ਇੱਕ ਖਰਾਬ ਸੀ ਇੱਕ ਪਾਤਾ, ਇੱਕ ਪਿਆ ਜੀ ਬਾਅਦ ਪਾ ਦਿੰਦਾ। ਅਤੇ ਆਪਣੀ ਟਿਊਬ ਹੈ ਬੁਲਟ ਵਾਸਤੇ, ਆਹ ਵੇਖ ਲਓ ਜੀ। ਠੀਕ ਹੈ, ਆਹ ਟਿਊਬ ਲਾ ਕੇ ਆਪਾਂ ਬਫਿੰਗ ਕਰਦੇ ਹਾਂ ਇਹਦੇ ਵਾਸਤੇ। ਅਤੇ ਆਹ ਮੈਂ ਇੱਕ 3D ਪ੍ਰਿੰਟਰ ਨਾਲ ਫਰੰਟ ਐਕਸਲ ਬਣਾਇਆ ਸੀਗਾ ਆਪਣੇ ਵੱਡੇ ਟਰੇਟਰ ਵਾਸਤੇ, ਜਿਹੜਾ ਕਿ ਅਜੇ ਤੱਕ ਯੂਜ਼ ਨਹੀਂ ਕੀਤਾ ਮੈਂ, ਅੱਗੋਂ ਵੀ ਕੱਟਾ ਪਿਆ। ਇਸ ਦੇ ਵਿੱਚ ਮੈਂ ਕਰੋਸ ਯੂਜ਼ ਕੀਤੇ ਸੀਗੇ ਆਪਣੇ ਕੋਲ, ਜਿਹੜੇ ਕਰੋਸ ਸੀ ਨਾ ਮੈਂ ਫੋਨਾਂ 'ਚ ਵੇਖ ਕੇ, ਆ ਵੇਖੋ ਛੋਟੇ ਛੋਟੇ ਮੈਂ ਔਨਲਾਈਨ ਕਰੋਸ ਮੰਗਾਏ ਸੀਗੇ, ਉਹ ਮੈਂ ਸਾਰੇ ਇਹਦੇ 'ਚ ਯੂਜ਼ ਕਰਤੇ, ਦੋ ਬੱਚੇ ਹਨ ਦੋਵੇਂ ਇਹਦੇ ਚਲਾਤੇ ਆ। ਆਉਣ ਵਾਲੇ ਟਾਈਮ 'ਚ ਵੀ ਬਣਾਵਾਂਗੇ ਟਰੈਕਟਰ, ਚੱਲ ਮੌਕੇ 'ਤੇ ਤਾਂ ਵਧੀਆ ਚੱਲਦਾ, ਪਰ ਜੋ ਟਰੈਕਟਰ ਫਿੱਟ ਕਰਾਂਗੇ ਉਦੋਂ ਪਤਾ ਨਹੀਂ ਕਿਵੇਂ ਦਾ ਚੱਲੂਗਾ। ਇਹਦੇ ਵਿੱਚ ਥੋੜ੍ਹੀ ਜਿਹੀ ਗਲੀਚ ਪਈ ਆ, ਕਈ ਵਾਰ ਗੇਰਾਂ 'ਤੇ ਲਾਉਣੀ ਪੈ ਜਾਂਦੀ, ਆਹ ਡੱਬੇ ਦਾ ਮੈਨੂੰ ਪਤਾ ਨਹੀਂ ਕਾਫੀ ਟਾਈਮ ਦਾ ਖੋਲ੍ਹਿਆ ਨਹੀਂ, ਮੈਨੂੰ ਪਤਾ ਨਹੀਂ ਇਹਦੇ ਵਿੱਚ ਕੀ ਹੈ, ਬੱਲੇ ਇਹ ਤਾਂ ਡੱਬਾ ਖਾਲੀ ਹੈ, ਪਰ ਪਿਆ ਰਹਿਣ ਦਾ ਲੋੜ ਪੈ ਜਾਂਦੀ। ਅਤੇ ਇੱਕ ਆ ਵੀ ਡੱਬਾ, ਹਾਂ ਇਸ ਦੇ ਵਿੱਚ ESC ਆਪਣੇ ਰਿਮੋਟ ਵਾਸਤੇ, ਜਿਹਦੀ ਕਿ ਹੁਣ ਲੋੜ ਪਊਗੀ ਕਿਉਂਕਿ ਇੱਕ ਰਿਮੋਟ ਆ ਗਿਆ ਆਪਣੇ ਕੋਲ। 3 ESC ਹੈ ਅਤੇ 3 ਹੀ ਰਿਮੋਟ ਨੇ, ਜਿਨ੍ਹਾਂ 'ਚੋਂ 2 ਤਾਂ ਚੱਲਦੇ ਪੈਣ ਮੌਕੇ 'ਤੇ, ਇੱਕ ਆਪਣੀ ਕੰਬਾਈਨ 'ਚ ਹੈ, ਇੱਕ ਜੌਂਡੀਅਰ 'ਚ ਹੈ, ਅਤੇ ਇੱਕ ਰਿਮੋਟ ਪਿਆ ਉਵੇਂ ਹੀ, ਅਤੇ ਉਹਦੀ ESC ਵੀ ਆ ਪਈ। ਹੁਣ ਆਹ ਰਿਸੀਵਰ ਆ ਗਿਆ, ਹੁਣ ਇਹਦਾ ਵੀ ਕੰਮ ਆਊ ਛੇਤੀ। ਠੀਕ ਹੈ, ਬਾਕੀ ਸਾਰਾ ਸਮਾਨ ਜੋ ਵੀ ਆਪਾਂ ਨੂੰ ਲੋੜ ਹੈ ਸਾਰਾ ਇਹਦੇ ਵਿੱਚ ਹੈਗਾ ਛੋਟਾ ਮੋਟਾ। ਠੀਕ ਹੈ, ਆਹ ਮੈਂ ਇੱਕ ਲੈ ਸੀਗਾ ਗਲਾਸ ਕੱਟਣ ਵਾਸਤੇ ਕਟਰ, ਜਿਹੜਾ ਆਪਣਾ ਪ੍ਰਿੰਟਰ ਹੈ ਨਾ ਉਹਦੇ ਉੱਤੇ ਗਲਾਸ ਲਾਇਆ ਹੋਇਆ, ਆਹ ਵੇਖੋ ਇਹ ਗਲਾਸ ਆਪਾਂ ਇਹਦੇ ਨਾਲ ਹੀ ਕੱਟਿਆ ਹੈਗਾ। ਅਤੇ ਟੂਲ ਬਾਕਸ ਦਾ ਹੁਣ ਹੋ ਗਿਆ ਕੰਮ ਪੂਰਾ, ਉਹ ਕਰਦੇ ਨੇ ਆਪਾਂ ਬੰਦ। ਠੀਕ ਹੈ, ਇੰਨਾ ਵੱਧ ਹੋ ਗਿਆ, ਹਾਲਾਂਕਿ ਮੈਂ ਬੰਦ ਨਹੀਂ ਕਰਦਾ, ਖੁੱਲ੍ਹਾ ਹੀ ਰਹਿੰਦਾ, ਤਾਂ ਹੁਣ ਕਰਦੇ ਨੇ ਬੰਦ। ਅਤੇ ਆਹ ਇੱਕ ਬੋਕਸ ਹੈ ਜਿਹਦੇ ਵਿੱਚ ਜਦੋਂ ਸ਼ੁਰੂ 'ਚ ਮੈਂ ਪ੍ਰਿੰਟਰ ਲਿਆਉਂਦਾ ਸੀ ਨਾ, ਉਦੋਂ ਮੈਂ ਬਣਾ ਬਣਾ ਕੇ ਵਹਿੰਦਾ ਸੀਗਾ ਸਮਾਨ। ਠੀਕ ਹੈ, ਉਹ ਪਿਆ ਹੋਇਆ ਪ੍ਰੀਤ ਟਰੈਕਟਰਾਂ ਦੇ ਵਿੱਚ ਆ ਸਾਰਾ, ਪ੍ਰੀਤ ਟਰੈਕਟਰ ਬਹੁਤ ਛੇਤੀ ਆਉਣ ਵਾਲਾ, ਬਸ ਥੋੜ੍ਹਾ ਲੇਟ ਹੋ ਗਿਆ ਸੀ ਕੰਮ। ਅਤੇ ਉਹਦੇ ਟਾਇਰ ਵੀ ਬਣੇ ਪਏ ਨੇ, ਪਲੱਸ ਹਲਕਾ ਬੋਡੀ ਵੀ ਬਣੀ ਪਈ ਸਾਰੀ, ਲਗਭਗ ਤਿਆਰ ਆ ਕੰਮ, ਥੋੜ੍ਹਾ ਜਿਹਾ ਟਾਈਮ ਨਹੀਂ ਲੱਗਦਾ ਪਿਆ। ਅਤੇ ਕੁਛ ਜਿੱਦਾਂ ਹੁਣ ਹੋਰ ਪ੍ਰੋਜੈਕਟ ਚੱਲਦੇ ਨੇ, ਅਤੇ ਲਗਾਤਾਰ ਵੀਡੀਓਜ਼ ਪਾ ਨਹੀਂ ਸਕਦਾ ਮੈਂ, ਇਸ ਕਰਕੇ ਫਿਰ ਜਦੋਂ ਇਹਦਾ ਟਾਈਮ ਆ ਗਿਆ ਇਸ ਦੀਆਂ ਵੀਡੀਓਜ਼ ਆ ਜਾਣੀਆਂ। ਅਤੇ ਹੁਣ ਆਪਾਂ ਇੰਜ ਕਰਦੇ ਹਾਂ, ਕਿਉਂਕਿ ਆਹ ਜਿਹੜਾ ਹੈ ਨਾ, ਹਾਂ ਇਹ ਮੈਂ ਵੀ ਮੇਰੀ ਸਲਾਹ ਸੈਕਿੰਡ ਵੀਡੀਓ ਦੇ ਵਿੱਚ ਦੱਸਣ ਦੀ, ਕਿਉਂਕਿ ਸਮਾਨ ਸਾਰਾ ਇਹਦੇ 'ਚ ਹੀ ਹੈ। ਅਤੇ ਆਹ ਵੀਡੀਓ ਉਂਝ ਬੜੀ ਲੰਮੀ ਹੋ ਗਈ ਆ ਜਿਹੜੀ ਹੁਣ ਆਹ ਸ਼ੂਟ ਕਰ ਰਿਹਾ ਮੈਂ, ਇਹਦੇ ਵਿੱਚ ਹੁਣ ਆਹ ਸ਼ੁਰੂ ਕਰ ਦੂੰਗਾ ਫਿਰ ਕਿਸੇ ਪਾਸੇ ਵੀ ਨਹੀਂ ਲੱਗਣੀ। ਮੇਰੀ ਸਲਾਹ ਆਹ ਇੰਨੇ ਕੁ ਪੋਰਸ਼ਨ ਦੀ ਇੱਕ ਅੱਡ ਵੀਡੀਓ ਬਣਾ ਦਾਂਗਾ, ਨੈਕਸਟ ਪਾਰਟ ਆ ਜੋ ਜਿਹੜਾ ਉਹਦੇ 'ਚ ਆਪਾਂ ਡਿਟੇਲ ਜਿਹੀ ਗੱਲ ਕਰ ਲਾਂਗੇ। ਫਿਲਹਾਲ ਹੁਣ ਆਪਾਂ ਦੂਸਰਾ ਆਪਣਾ ਜਿਹੜਾ ਵੀ ਸਮਾਨ ਰਹਿ ਗਿਆ ਉਹਦੀ ਗੱਲ ਕਰ ਲੈਣੇ। ਅਤੇ ਆਹ ਤਾਂ ਪਹਿਲਾਂ ਹੀ ਵਿਖਾਏ ਹੋਏ ਨੇ ਮੈਂ ਵੈਸੇ, ਪਰ ਫਿਰ ਵੀ ਦੁਬਾਰੇ ਦੱਸ ਦੇਣਾ ਕਿ ਆਪਣੇ ਆਹ ਸਾਰੇ ਟਰੈਕਟਰ ਨੇ। ਅਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਕਿਹੜਾ ਟਰੈਕਟਰ ਬਿਲਕੁਲ ਸਹੀ ਹੈ, ਕਿਹਦੇ 'ਚ ਕੰਮ ਹੋਣ ਵਾਲਾ, ਕਿਉਂਕਿ ਕਮੈਂਟ ਆਉਂਦੇ ਨੇ ਬਾਈ ਟਰੈਕਟਰ ਇੰਨੇ ਨੇ ਵੀਡੀਓ ਨਹੀਂ ਆ ਰਹੀਆਂ। ਪ੍ਰੋਬਲਮ ਇਹ ਆ ਵੀ ਟਰੈਕਟਰਾਂ 'ਚ ਕੋਈ ਨਾ ਕੋਈ ਦਿੱਕਤ ਹੈ, ਅਤੇ ਠੀਕ ਹੈ ਜੇ ਮੇਰੇ ਤੋਂ ਹੋਏ ਨਹੀਂ ਇਸ ਕਰਕੇ ਵੀਡੀਓਜ਼ ਨਹੀਂ ਆ ਰਹੀਆਂ। ਠੀਕ ਹੈ, ਅਤੇ ਆਹ ਵੇਖੋ ਮੌਕੇ 'ਤੇ ਇੱਕ ਸੋਨਾਲੀਕਾ ਜਿਹੜਾ ਕਿ ਬਿਲਕੁਲ ਸ਼ੋਅ 'ਚ ਸਭ ਕੁਝ ਐਂ ਪਰਫੈਕਟ ਹੈ, ਉਂਝ ਚੱਲਦਾ ਵੀ ਸਹੀ ਹੈ, ਪਰ ਥੋੜ੍ਹਾ ਜਿਹਾ ਲੋਡ ਦੇਣ 'ਤੇ ਇਹਦੇ ਵਿੱਚ ਜਿਹੜਾ ਗੇਅਰ ਇਹਨਾਂ ਥੱਲੜਾ ਉਹ ਸਲਿੱਪ ਕਰਨ ਲੱਗ ਪੈਂਦਾ। ਅਤੇ ਇਹਦਾ ਆਪਾਂ ਪੂਰਾ ਚੇਂਜ ਕਰਨਾ ਹੁਣ, ਯਾਨੀ ਕਿ ਥੱਲੜਾ ਗੇਅਰ ਬੋਕਸ ਪੂਰਾ ਚੇਂਜ ਕਰਾਂਗੇ, ਲੁੱਕ ਨਹੀਂ ਚੇਂਜ ਕਰਦੇ, ਲੁੱਕ ਇੱਦਾਂ ਹੀ ਰਹੂਗੀ ਇਹਦੀ, ਥੋੜ੍ਹੀ ਫਿਨਿਸ਼ਿੰਗ ਦੇ ਕੇ ਅਤੇ ਇਹਦਾ ਥੱਲੜਾ ਗੇਅਰ ਬੋਕਸ ਚੇਂਜ ਕਰਨਾ। ਆਹ ਟਰੈਕਟਰ ਜਮਾਂ ਸਹੀ ਹੈ, ਪਰਫੈਕਟ ਹੈ ਪੂਰਾ, ਸਿਰਫ ਇਹਦੀ ਬੈਟਰੀ ਤੋਂ ਮਾਰ ਪੈਂਦੀ ਕਿਉਂਕਿ ਇਹਦੀ ਬੈਟਰੀ ਮਿਲਦੀ ਨਹੀਂ ਛੇਤੀ। ਅਤੇ ਮੈਨੂੰ ਸਰਸੋਂ ਜਾ ਕੇ ਇਹਦੀਆਂ ਬੈਟਰੀਆਂ ਲਿਆਉਣੀਆਂ ਪੈਣੀਆਂ, ਸੈੱਲ ਲਿਆ ਕੇ ਇਹਦੀ ਬੈਟਰੀ ਆਪ ਤਿਆਰ ਕਰਾਂਗੇ। ਆਹ ਟਰੈਕਟਰ ਫਿਰ ਤਿਆਰ, ਆਹ ਟਰੈਕਟਰ ਰੈਡੀ ਆ, ਇਹਦੀਆਂ ਵੀਡੀਓ ਚੱਲ ਰਹੀਆਂ, ਫਸਟ ਪਾਰਟ ਆ ਗਿਆ, ਸੈਕਿੰਡ ਪਾਰਟ ਆਜੂ, ਥਰਡ ਵੀ ਆਜੂ, ਫੋਰਥ ਵੀ ਆਜੂ, ਬਹੁਤ ਜਲਦੀ ਆਜੂਗਾ। ਠੀਕ ਹੈ, ਆਹ ਟਰੈਕਟਰ ਵੀ ਰੈਡੀ ਹੈ, ਬਿਲਕੁਲ ਓਕੇ ਆ, ਕੋਈ ਪ੍ਰੋਬਲਮ ਨਹੀਂ, ਇਹਦੇ ਟੋਚਨ ਮੈਂ ਕਰਾ ਚੁੱਕਿਆ, ਜਸਟ ਹੁਣੇ ਠਹਿਰ ਕੇ, ਜਸਟ ਮੈਂ ਵੀ 1 ਜਾਂ 2 ਵੀਡੀਓ ਪਹਿਲਾਂ ਇਹਦੇ ਟੋਚਨ ਹੋ ਚੁੱਕੇ ਨੇ, ਕਿਉਂਕਿ ਇਹ ਸਹੀ ਸੀਗਾ ਅਤੇ ਉਂਝ ਸਾਰਾ ਸੈੱਟ ਹੈ। ਹਾਂ ਇੱਕ ਰਿਕੁਐਸਟ ਆਈ ਸੀ ਕਿ ਇਹਦੇ ਟਾਇਰ ਵਾਲੇ ਨੀਵੇਂ ਨੇ, ਅਤੇ ਜਿਹੜੇ ਮਗਰਾੜ ਨੇ ਵਾਲੇ ਉੱਚੇ ਨੇ, ਉਹ ਵੀ ਮੈਂ ਅੱਗੇ ਸੋਚ ਰਿਹਾ ਇਹਨੂੰ ਟਾਇਰ ਵੱਡੇ ਪਾਉਣ,
ਠੀਕ ਹੈ ਆਪਾਂ ਮੋਟਰਾਂ ਲਾ ਕੇ ਜੈਕ ਟਾਈਪ ਲਾ ਕੇ ਪੂਰਾ ਜਿਹੜਾ ਇਹਦਾ ਪੂਰੀ ਮੂਵਮੈਂਟ ਰੱਖਾਂਗੇ ਤਾਂ ਇੱਦਾਂ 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 ਦੀ ਠੀਕ ਹੈ ਯਾਨੀ ਕਿ ਮਿੱਟੀ ਭਰ ਕੇ ਟਰਾਲੀ 'ਚ ਸੁੱਟੂਗਾ ਐਵੇਂ ਦਾ ਬਣਾਉਣਾ ਇਹਨੂੰ ਰਿਮੋਟ ਕੰਟਰੋਲ ਪਲੱਸ ਇਹਦਾ ਜਿਹੜਾ ਫਰੰਟ ਲੋਡਰ ਹੈ ਉਹ ਵੀ ਕੰਮ ਕਰੂਗਾ ਵੀ ਕਾਫੀ ਲੰਮਾ ਚੌੜਾ ਪ੍ਰੋਜੈਕਟ ਹੋਣਾ ਅਤੇ ਇੱਧਰ ਕੰਬਾਈਨ ਆਪਣੀ ਕੰਬਾਈਨ ਦਾ ਵੀ ਉਦੋਂ ਸ਼ੁਰੂ 'ਚ ਬਣਾ ਤੇ ਲਈ ਸੀ ਮੈਂ ਅਤੇ ਪਰ ਇਹਦੇ ਵਿੱਚ ਡਿਫਰੈਂਸ਼ੀਅਲ ਨਹੀਂ ਲੱਗਾ ਕੁਛ ਇਹਦੇ ਪਿਛਲੇ ਟਾਇਰ ਬਹੁਤ ਹੀ ਗੰਦੇ ਲੱਗਦੇ ਛੋਟੇ ਛੋਟੇ ਜਿਹੇ ਅਤੇ ਹੁਣ ਬਸ ਇਹਦੀ ਵੀ ਬਹੁਤ ਜਲਦੀ ਵਾਰੀ ਆਊਗੀ ਇਹਦੇ ਟਾਇਰ ਵੀ ਚੇਂਜ ਕਰਾਂਗੇ ਚੇਂਜ ਮਤਲਬ ਟਾਇਰ ਇਸ ਡਿਜ਼ਾਈਨ ਦੇ ਲਾਉਣੇ ਆ ਪਰ ਆਹ ਪੱਕੀ ਪਲਾਸਟਿਕ ਹੈ ਹੁਣ ਆਪਾਂ ਫਲੈਕਸੀਬਲ ਫਿਲਾਮੈਂਟ ਦੇ ਬਣੇ ਟਾਇਰ ਲਾਉਣੇ ਆ ਪਲੱਸ ਇਹਦੇ ਵਿੱਚ ਡਿਫਰੈਂਸ਼ੀਅਲ ਲਾਵਾਂਗੇ ਮੌਕੇ ਦੇ ਅੰਦਰ ਡਿਫਰੈਂਸ਼ੀਅਲ ਨਹੀਂ ਆ ਸਿੱਧਾ ਗੇਅਰ ਹੈ ਅਤੇ ਡਿਫਰੈਂਸ਼ੀਅਲ ਲੱਗੂਗਾ ਪਿਛਲੇ ਟਾਇਰ ਵੱਡੇ ਹੋਣਗੇ ਜੇ 4x4 ਹੋ ਗਈ ਤਾਂ 4x4 ਕਰ ਲਾਂਗੇ ਜੇ ਨਾ ਹੋਈ ਤਾਂ ਸਿੰਪਲ ਇੱਦਾਂ ਬਣ ਜੂਗੀ ਠੀਕ ਹੈ ਅਤੇ ਮਗਰ ਖੜਾ ਆਪਣੇ ਹਨੇਰੇ 'ਚ ਟਰੱਕ ਅਤੇ ਟਰੱਕ ਦੇ ਬਾਰੇ ਵੀ ਸੋਚਿਆ ਹੋਇਆ ਮੈਂ ਬਸ ਉਹੀ ਗੱਲ ਵੀ ਸੋਚਦਾ ਹੀ ਰਹਿਣਾ ਹੁੰਦਾ ਕੁਛ ਨਹੀਂ ਅਤੇ ਬਸ ਇਹਦੇ ਤੋਂ ਵੀ ਛੇਤੀ ਕਰਦੇ ਹਾਂ ਕੰਮ ਸ਼ੁਰੂ ਮੇਰੀ ਸਲਾਹ ਇਹਨੂੰ ਟੋਇੰਗ ਟਰੱਕ ਬਣਾਉਣ ਦੀ ਬਾਕੀ ਤੁਸੀਂ ਦੱਸਿਓ ਵੀ ਬਣਾਉਣਾ ਚਾਹੀਦਾ ਕਿ ਨਹੀਂ ਬਣਾਉਣਾ ਚਾਹੀਦਾ ਟੋਇੰਗ ਟਰੱਕ ਮਤਲਬ ਵੀ ਨੋਰਮਲੀ ਜਿਵੇਂ ਕੋਈ ਵੀ ਚੀਜ਼ ਆਪਣੀ ਫਸ ਗਈ ਹੈ ਜਾਂ ਖਰਾਬ ਹੋ ਗਈ ਹੈ ਤਾਂ ਉਹਨੂੰ ਚੱਕ ਕੇ ਲਿਆਉਣ ਵਾਸਤੇ ਠੀਕ ਹੈ ਪਿੱਛੇ ਪੂਰਾ ਇਹਦਾ ਕੈਬਿਨ ਬਣੂਗਾ ਉਹ ਮੈਂ ਅਜੇ ਸੋਚ ਰਿਹਾ ਵਾਂ ਤੁਸੀਂ ਮੈਨੂੰ ਦੱਸਿਓ ਜੇ ਟੋਇੰਗ ਟਰੱਕ ਬਣਾਉਣਾ ਤਾਂ ਜੇ ਇਹਨੂੰ ਸਿੰਪਲ ਮਿੱਟੀ ਵਾਸਤੇ ਟਰੱਕ ਬਣਾਉਣਾ ਤਾਂ ਵੀ ਮੈਨੂੰ ਦੱਸ ਦਿਓ ਆਪਾਂ ਉੱਧਰ ਵੀ ਕੰਮ ਸ਼ੁਰੂ ਕਰ ਦਾਂਗੇ ਠੀਕ ਹੈ ਅਤੇ ਆਹ ਮੌਕੇ 'ਤੇ ਇਸ ਟਰੈਕਟਰ ਜਿਹੜਾ ਹੁਣ ਤੱਕ ਦਾ ਮੇਰਾ ਬਣਾਇਆ ਸਭ ਨੂੰ ਸਿੰਪਲ ਅਤੇ ਪਾਵਰਫੁਲ ਟਰੈਕਟਰ ਹੈ ਆਹ ਵੇਖੋ ਇਹ ਕਿੱਦਾਂ ਬਣਿਆ ਇਹਦੀਆਂ ਮੈਂ ਵੀਡੀਓ ਬਣਾ ਚੁੱਕਿਆ ਬਾਕੀ ਬਹੁਤ ਜਲਦੀ ਇੱਕ ਹੋਰ ਵੀਡੀਓ ਆ ਰਹੀ ਹੈ ਠੀਕ ਹੈ ਮੇ ਵੀ ਇਹਨੂੰ ਤਿਆਰ ਕਰਾਂਗੇ ਆਪਾਂ ਸੇਮ ਇਸੇ ਤਰੀਕੇ ਨਾਲ ਥੋੜ੍ਹੇ ਜਿਹੇ ਗੇਅਰ ਐਕਸਟਰਾ ਅਤੇ ਮੋਟਰ ਵੱਡੀ ਲਾ ਕੇ ਆਹ ਫਿਲਹਾਲ ਸਿੰਪਲ ਮਾਡਲ ਹੈ ਠੀਕ ਹੈ ਅਤੇ ਇਹਨੂੰ ਵੀ ਬਹੁਤ ਜਲਦੀ ਤਿਆਰ ਕਰਾਂਗੇ ਆਪਾਂ ਅਤੇ ਜਿਹੜੇ ਵੀਰਾਂ ਦੇ ਕਮੈਂਟ ਆਉਣਗੇ ਕਿ ਬਾਈ ਟਰੈਕਟਰ ਕਿੱਥੋਂ ਬਾਈ ਕੀਤਾ ਕਿੰਨੇ ਦਾ ਡਿਸਕ੍ਰਿਪਸ਼ਨ 'ਚ ਲਿੰਕ ਹੈ ਬਾਈ ਜਾ ਕੇ ਚੈੱਕ ਕਰ ਲਿਓ ਵੀਡੀਓ ਮੈਂ 2-3 ਬਣਾ ਚੁੱਕਿਆ ਹੁਣ ਤੱਕ ਠੀਕ ਹੈ ਉਹ ਵੇਖ ਲਿਓ ਤੁਹਾਨੂੰ ਪਤਾ ਲੱਗ ਜੂਗਾ ਅਤੇ ਹੁਣ ਆਉਂਦੀ ਵਾਰੀ ਇੱਧਰ ਇੱਧਰ ਆਪਣੀ ਲਿਫਟ ਵਾਲੀ ਟਰਾਲੀ ਹੈ ਠੀਕ ਹੈ ਜਿਹੜੀ ਕਿ ਡਬਲ ਟੈਰੀ ਹੈ ਡਬਲ ਮਤਲਬ ਵੀ ਅੱਗੇ ਵੀ ਇੱਕ ਅਤੇ ਵਿਖਾਉਂਦਾ ਤੁਹਾਨੂੰ ਮੈਂ ਆਹ ਵੇਖੋ ਇੱਦਾਂ ਦੀ ਹੈ ਅਤੇ ਮੇਰੀ ਕਾਂ ਸਲਾਹ ਇਹਨੂੰ ਦੂਸਰੀ ਤਰ੍ਹਾਂ ਦਾ ਕਰਨ ਦੀ ਯਾਨੀ ਕਿ ਇੱਕ ਟਾਇਰ ਇਹਦੇ ਨਾਲ ਇੱਧਰ ਲਾਉਣ ਦੀ ਕਿਉਂਕਿ ਇਹਨੂੰ ਮੁੜਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਹੈ ਬਾਕੀ ਚਲੋ ਟਰੈਕਟਰ ਤਗੜਾ ਹੋਵੇ ਫਿਰ ਤਾਂ ਕੋਈ ਪ੍ਰੋਬਲਮ ਨਹੀਂਗੀ ਟਰਾਈ ਕਰਾਂਗੇ ਜੇ ਅੱਗੇ ਅਪਗ੍ਰੇਡ ਕੀਤੀ ਆਪਾਂ ਨਹੀਂ ਤਾਂ ਫਿਲਹਾਲ ਇੱਦਾਂ ਵਧੀਆ ਚੱਲ ਰਹੀ ਹੈ ਆਹ ਆਪਣਾ ਅਰਜਨ 4x4 ਜਿਹੜਾ ਮੌਕੇ 'ਤੇ ਕੰਮ 'ਤੇ ਕਰਦਾ ਜੇ ਇਕੱਲਾ ਚਲਾਉਣਾ ਹੋਵੇ ਮੈਂ ਚਲਾ ਕੇ ਵਿਖਾ ਸਕਦਾ ਪਰ ਇਹ ਟੋਚਨਾ ਅਤੇ ਟਰਾਲੀ 'ਤੇ ਕਾਮਯਾਬ ਨਹੀਂਗਾ ਅਤੇ ਹੁਣ ਅੱਗੇ ਇਹਨੂੰ ਬਣਾਵਾਂਗੇ ਸਿੰਪਲ ਹੀ 4x4 ਨਹੀਂ ਬਣਾਉਂਦੇ ਪਰ ਪਾਵਰਫੁਲ ਟਰੈਕਟਰ ਬਣਾਵਾਂਗੇ ਦੁਬਾਰੇ ਆਪਣੇ 911 ਦਾ ਰਿਮੋਟ ਪਿਆ ਇੱਥੇ ਅਤੇ ਆਹ ਹੋਲੈਂਡ ਹੈ ਜਿਹੜਾ ਬਹੁਤ ਜ਼ਿਆਦਾ ਪੁਰਾਣਾ ਟਰੈਕਟਰ ਹੈ ਮੇਰੇ ਕੋਲ ਅਤੇ ਇਹਨੂੰ ਵੀ ਹੁਣ ਅੱਗੇ ਬਣਾਵਾਂਗੇ ਟਾਇਰ ਵੱਡੇ ਪਾ ਕੇ ਠੀਕ ਹੈ ਆਹ ਜਿਹੜੇ ਆਪਣੇ ਨੋਰਮਲ ਹੈ ਜਿਵੇਂ ਸੋਨਾਲਿਕ ਹੈ ਅਰਜੁਨ ਹੈ ਇਹਨਾਂ ਦੇ ਬਰਾਬਰ ਦਾ ਟਰੈਕਟਰ ਬਣਾਵਾਂਗੇ ਵੀ ਹੁਣ ਕਿਉਂਕਿ ਇਹਨੂੰ ਟਾਇਰ ਛੋਟੇ ਨੇ ਮੋਟਰ ਵੀ ਛੋਟੀ ਇਹਦੇ 'ਚ ਅਤੇ ਬਦਲਾਂਗੇ ਛੇਤੀ ਵੀ ਮਗਰ ਆਪਣਾ ਰੂਟਾਵੀਟਰ ਪਿਆ ਜਿਹੜਾ ਕਾਫੀ ਟਾਈਮ ਹੋ ਗਿਆ ਨਹੀਂ ਚਲਾਇਆ ਪਰ ਹੁਣ ਅੱਗੇ ਟਰਾਈ ਕਰਾਂਗੇ ਕਿਉਂਕਿ ਇਹ ਟਰੈਕ ਇਹ ਰੂਟਾਵੀਟਰ ਸਿਰਫ ਆਪਣੇ ਸਵਰਾਜ ਵਿੱਚ ਪੈਂਦਾ ਅਤੇ ਸਵਰਾਜ ਮੌਕੇ 'ਤੇ ਬੈਟਰੀ ਹੈ ਨਹੀਂ ਇਸ ਕਰਕੇ ਵੀ ਐਵੇਂ ਪਿਆ ਹੋਇਆ ਹਾਂ ਇਕਾਸ਼ਾ ਓਕੇ ਦੀ ਕੰਡੀਸ਼ਨ 'ਚ ਹੈ ਅਤੇ ਇਹਦਾ ਟੋਚਨ ਮੈਂ ਕਰਾ ਚੁੱਕਿਆ ਪਹਿਲਾਂ ਆਪਣੇ ਕਿਹਦੇ ਨਾਲ ਹੋਇਆ ਸੀ ਇਹਦਾ ਟੋਚਨ ਹਾਂ ਇਹਦਾ ਟੋਚਨ ਹੋਇਆ ਸੀ ਇਹਦੇ ਨਾਲ 963 ਨਾਲ ਜਿਹੜਾ ਉਹ ਗੁੱਠ 'ਚ ਵੜ ਕੇ ਬੈਠਾ ਠੀਕ ਹੈ ਇਹਦਾ ਟੋਚਨ ਹੋ ਚੁੱਕਿਆ ਵੀ ਓਕੇ ਕੰਡੀਸ਼ਨ 'ਚ ਹੈ ਆਪਣਾ ਜੋਂਡੀਅਰ ਦਾ ਰਿਮੋਟ ਨੇ ਹਾਂ ਆਪਣੇ ਕੰਬਾਈਨ ਦਾ ਰਿਮੋਟ ਹੈ ਆਹ ਜਿਹੜਾ ਰਿਮੋਟ ਆਪਣੇ ਕੰਬਾਈਨ ਦਾ ਇਹਦੇ ਨਾਲ ਦਾ ਇੱਕ ਹੋਰ ਰਿਮੋਟ ਪਿਆ ਜਿਹਦੇ ਉੱਤੇ ਦੋ ਚੈਨਲ ਨੇ ਉਹਦਾ ਰਿਸੀਵਰ ਹੁਣ ਆ ਚੁੱਕਿਆ ਉਹ ਵੀ ਕਰਾਂਗੇ ਜਲਦੀ ਅਤੇ ਮੈਂ ਵੀ ਇੱਧਰ ਕਿਤੇ ਹਾਂ ਆਹ ਡੱਬੇ 'ਚ ਪਿਆ ਆਹ ਨੀਲੇ ਡੱਬੇ 'ਚ ਰਿਮੋਟ ਠੀਕ ਹੈ ਅਤੇ ਉਤਲੀ ਸਾਈਡ ਇੱਕ ਆਪਣਾ ਟਰੈਕਟਰ ਹੈ ਅਤੇ ਇਹਨੂੰ ਇਹ ਹੁਣ ਤੱਕ ਦਾ ਜਿਹੜਾ ਸਭ ਨਾਲ ਵੱਡਾ ਟਰੈਕਟਰ ਹੈ ਆਪਣਾ ਪਰ ਮੌਕੇ 'ਤੇ ਪਾਵਰਫੁਲ ਇਹ ਵੀ ਪੂਰਾ ਹੈ ਹੁਣ ਮੌਕੇ 'ਤੇ ਸਿਰਫ ਇੰਨਾ ਹੀ ਦਿੱਕਤ ਇਹ ਆ ਵੀ ਇਹਦੀਆਂ ਜਿਹੜੀਆਂ ਮੋਟਰਾਂ ਉਹਨਾਂ ਦੀ ਚਾਲ ਨਹੀਂ ਰਲਦੀ ਆਪਸ 'ਚ ਸਿੱਧਾ ਚੱਲਦਾ ਨੀਗਾ ਅਤੇ ਆਉਣ ਵਾਲੇ ਟਾਈਮ 'ਚ ਆਹ ਟਰੈਕਟਰ ਹੁਣ ਸਭ ਨੂੰ ਜ਼ਿਆਦਾ ਪਾਵਰਫੁਲ ਬਣਾਵਾਂਗੇ ਆਪਾਂ ਬਹੁਤ ਜਲਦੀ ਬਣਾਵਾਂਗੇ ਅਤੇ ਟਾਇਰ ਵੀ ਚੇਂਜ ਕਰਾਂਗੇ ਅਗਲੇ ਵੀ ਚੇਂਜ ਕਰਾਂਗੇ ਅੱਗੇ ਵੀ ਟਾਇਰ ਲਾ ਦਾਂਗੇ ਹੁਣ ਠੀਕ ਹੈ ਅਤੇ ਇਹਦੇ ਵਿੱਚ ਮੋਟਰ ਵੀ ਵੱਡੀ ਪਾਵਾਂਗੇ ਆਹ ਗ੍ਰੀਨ ਸਪਰੇ ਪੇਂਟ ਹੈ ਆਹ ਇੱਕ ਮੋਸਟਰ ਟਰੱਕ ਪਿਆ ਆਪਣਾ 6x6 ਆਪਾਂ ਆਪ ਤਿਆਰ ਕੀਤਾ ਹੈ ਯਾਨੀ ਕਿ ਪਿੱਛੋਂ ਜਦੋਂ ਆਪਾਂ ਆਨਲਾਈਨ ਮੰਗਾਉਂਦੇ ਹਾਂ 2x2 ਹੀ ਹੁੰਦਾ ਵਿਚਲੀ ਮੋਟਰ ਜਿਹੜੀ ਕੰਮ ਨਹੀਂ ਕਰਦੀ ਵਿਚਲੇ ਟਾਇਰ ਨੇ ਇਹ ਆਪਾਂ ਆਪ ਤਿਆਰ ਕੀਤਾ ਇਹ ਟੋਚਨ ਵਾਸਤੇ ਰੱਖਿਆ ਹੋਇਆ ਸੋਹਣਾ ਲੱਗਦਾ ਜੋ ਟੋਚਨ ਕਰਾਈ ਦੇ ਨੇ ਹੋਰ ਕੋਈ ਚੱਕਰ ਨਹੀਂ ਉਹ ਉੱਤੇ ਟਰਾਲੀ ਪਈ ਹੈ ਜਿਹੜੀ ਕਿ ਸਿਰਫ ਹੁਣ ਟਰੈਕਟਰ ਢੋਣ ਦੇ ਕੰਮ ਆਉਂਦੀ ਹੈ ਆਉਣ ਵਾਲੇ ਟਾਈਮ 'ਚ ਬਹੁਤ ਜਲਦੀ ਆ ਰਿਹਾ ਵੱਡਾ ਟਰਾਲਾ ਬਣਾਵਾਂਗੇ ਆਪਾਂ ਆਹ ਕੰਪਿਊਟਰ ਕਰਾਇਆ ਪਿਆ ਇਸ ਦੀਆਂ ਪੁਰਾਣੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ ਮੇਰੇ ਚੈਨਲ 'ਤੇ ਉਹ ਚੈੱਕ ਕਰ ਲਿਓ ਅਤੇ ਆਹ ਤਵੀਆਂ ਨੇ ਠੀਕ ਹੈ ਇਸ ਦੀਆਂ ਮੈਂ ਸਾਰੀਆਂ ਵੀਡੀਓਜ਼ ਹੈਗੀਆਂ ਨੇ ਵੀ ਉਹ ਕਿਵੇਂ ਬਣਾਇਆ ਅਤੇ ਜ਼ਿਆਦਾ ਦੱਸਣ ਦੀ ਕੋਈ ਲੋੜ ਨਹੀਂ ਅਤੇ ਆਹ ਆ ਗਏ ਆਪਣੇ ਹੁਣ ਡੱਬੇ ਡੱਬੇ ਇਹਦੇ ਵਿੱਚ ਆਹ ਜਿਹੜਾ ਪਿੱਛੇ ਪਿਆ ਡੱਬਾ ਆ ਇਸ ਰਿਮੋਟ ਦਾ ਠੀਕ ਹੈ ਇਹਦੇ ਵਿੱਚ ਆਪਣਾ ਨਵਾਂ ਰਿਮੋਟ ਪਿਆ ਉਹਦੇ ਵਿੱਚ ਇੱਕ ਟਰੈਕਟਰ ਪਿਆ ਆਪਣਾ ਜਿਹੜੀ ਅਜੇ ਅਨਬੋਕਸਿੰਗ ਵੀ ਨਹੀਂ ਕੀਤੀ ਆਪਾਂ ਉਹ 'ਤੇ ਕੁਝ ਫਿਲਮੈਂਟ ਪਏ ਨੇ ਇੱਧਰਲੀ ਸਾਈਡ ਹੁਣ ਆ ਜਾਈਏ ਇੱਧਰ ਪਿਆ ਇੱਕ ਸਟੈਂਡ ਆ ਪਿਆ ਆਪਣਾ ਕੰਡਾ ਕਈ ਵਾਰੀ ਆਪਣੇ ਟਰੈਕਟਰਾਂ ਦਾ ਵਜੇ ਤੋਲੀ ਦਾ ਜਦੋਂ ਟੋਚਿੰਗ ਕਰਾਈ ਦੇ ਨੇ ਠੀਕ ਹੈ ਜ਼ਿਆਦਾ ਵੀ ਅਨ ਫਿਰ ਕੰਮ ਨਹੀਂ ਚੱਲਦਾ ਥੋੜ੍ਹਾ ਜਿਹਾ ਵੇਟ ਬਰਾਬਰ ਜਾਵੇ ਫਿਰ ਸਵਾਦ ਆਉਂਦਾ ਟੋਚਣਾ ਦਾ ਉਸ ਤੋਂ ਇਲਾਵਾ ਇੱਥੇ ਡੱਬੇ ਪਏ ਨੇ ਸਾਰੇ ਡੱਬੇ ਹੀ ਨੇ ਜਿਹੜੇ ਵੀ ਸਮਾਨ ਜਿੱਦਾਂ ਆ ਮਾਈਕ ਦਾ ਹੈ ਆ ਪਾਵਰ ਬੈਂਕ ਦਾ ਹੋ ਗਿਆ ਆ ਹੈੱਡਫੋਨਾਂ ਦਾ ਹੋ ਗਿਆ ਉਹ ਸਾਰੇ ਡੱਬੇ ਮੈਂ ਇੱਥੇ ਰੱਖੇ ਹੋਏ ਨੇ ਕੁਛ ਜਿਹੜੇ ਫੋਨ ਲਿਆਉਂਦੇ ਸੀ
ਵੀਡੀਓਜ਼ ਨਹੀਂ ਵਲੌਗਸ ਆ ਜਾਣਗੇ ਜਿਵੇਂ ਆਪਾਂ ਸ਼ੂਟਿੰਗ ਕਰਦੇ ਹਾਂ ਆਹ ਤਾਂ ਹੁਣ ਚਲੋ ਬਹੁਤ ਜ਼ਿਆਦਾ ਡਿਮਾਂਡ ਸੀ ਸੈਟਅਪ ਦੀ ਮੈਂ ਕਿਹਾ ਚਲੋ ਇੱਕ ਵਾਰੀ ਸੈਟਅਪ ਦੀ ਵੀਡੀਓ ਹੁਣ ਪਾ ਦਿੰਦੇ ਹਾਂ ਅੱਗੇ ਤੋਂ ਇਹਦੇ 'ਤੇ ਆਪਣੇ ਵਲੌਗ ਆ ਜਾਣ ਕਰਨਗੇ ਕੈਮਰਾ ਲੈਣ ਜਾਣਾ ਉਸ ਤੋਂ ਇਲਾਵਾ ਡੇਲੀ ਵਲੌਗ ਆਪਣੇ ਜੇ ਆਪਾਂ ਕਿਤੇ ਰਾਈਡ 'ਤੇ ਗਏ ਜਾਂ ਘੁੰਮਣ ਗਏ ਸਾਰੀਆਂ ਵੀਡੀਓਜ਼ ਤੁਹਾਨੂੰ ਇਸ ਚੈਨਲ 'ਤੇ ਮਿਲ ਜਾਣਗੀਆਂ ਠੀਕ ਹੈ ਜੀ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।